ਸਤਿ ਸ਼੍ਰੀ ਅਕਾਲ ਜੀ, ਵੈਲਕਮ ਬੈਕ। ਪ੍ਰੋਬਲਮ ਸੋਲੂਸ਼ਨ ਕੇ ਰਿਗਾਰਡਿੰਗ ਇੱਕ ਛੋਟਾ ਸਾ ਪ੍ਰੋਬਲਮ ਮੈਂ ਆਪਕੋ ਆਪਕੇ ਸਾਥ ਡਿਸਕਸ ਕਰ ਰਹਾ ਹੂੰ। ਭਾਈ, ਜੈਸੇ ਆਪਕੋ ਪਤਾ ਹੈ ਕਿ ਫਿਲਹਾਲ ਜੋ ਹੈ ਲੌਕਡਾਊਨ ਹਮਾਰੇ ਆਲ ਪੂਰੀ ਕੰਟਰੀ ਮੇਂ ਜੋ ਹੈ ਵੋ ਆਲਰੇਡੀ ਲਗਾ ਹੁਆ ਹੈ, ਵੋ ਆਰਡਰ ਹੋ ਚੁੱਕੇ ਹੈ। ਹਮਾਰੇ ਪ੍ਰਾਈਮ ਮਿਨਿਸਟਰ ਕੇ ਨੇ ਆਲਰੇਡੀ ਆਰਡਰ ਕਰ ਚੁੱਕੇ 3 ਮਈ ਤੱਕ ਜੋ ਹਮਾਰਾ ਲੌਕਡਾਊਨ ਚਲਤਾ ਰਹੇਗਾ। ਔਰ ਕੁਛ ਸਟੇਟ ਐਸੇ ਹੈ ਜਹਾਂ ਪਰ ਔਰ ਲੌਕਡਾਊਨ ਕੇ ਇਲਾਵਾ ਜੋ ਕਰਫਿਊ ਵੀ ਵਹਾਂ ਪਰ ਲੱਗ ਚੁੱਕਾ ਹੈ। ਤੋ ਜੋ ਬੇਸਿਕਲੀ ਜੋ ਹਮਾਰੇ ਜੋ ਇਸ ਜੋ ਡਿਸੀਜ਼ ਹੈ ਹਮਾਰੇ ਉਸਕੇ ਰਿਗਾਰਡਿੰਗ ਮੈਂ ਅੱਜ ਪ੍ਰੋਬਲਮ ਸ਼ੇਅਰ ਕਰ ਰਹਾ ਹੂੰ। ਸਪੋਜ ਜੈਸੇ ਆਪਕੋ ਸਭੀ ਕੋ ਪਤਾ ਹੈ ਕਿ ਬੇਸਿਕਲੀ ਆਪ ਲੋਕ ਵਟਸਐਪ ਫੇਸਬੁੱਕ ਪੇ ਰਿਗਾਰਡਿੰਗ ਆਪ ਜੋ ਹੈ ਇਸ ਬਿਮਾਰੀ ਕੇ ਰਿਗਾਰਡਿੰਗ ਆਪ ਸ਼ੇਅਰ ਨਹੀਂ ਕਰ ਸਕਦੇ, ਠੀਕ ਹੈ ਜੀ। ਤੋ ਕਿਉਂਕਿ ਸਪੈਸ਼ਲੀ ਗਵਰਨਮੈਂਟ ਨੇ ਕਹਿ ਦਿਆ ਕਿ ਆਪ ਕਿਸੀ ਕੋ ਗਲਤ ਇਨਫੋਰਮੇਸ਼ਨ ਨਹੀਂ ਦੇ ਸਕਤੇ ਫੇਸਬੁੱਕ ਕੇ ਰਿਗਾਰਡਿੰਗ, ਵਟਸਐਪ ਮੇਂ ਇਸ ਬਿਮਾਰੀ ਕੇ ਰਿਗਾਰਡਿੰਗ। ਤੋ ਲੋਅ ਯਹਾਂ ਪਰ ਬਿਲਕੁਲ ਕਲੀਅਰ ਹੈ, ਕਰੋਨਾ ਬਿਮਾਰੀ ਕੇ ਲੀਏ ਕੋਈ ਪਰਸਨ ਗਲਤ ਇਨਫੋਰਮੇਸ਼ਨ ਨਹੀਂ ਦੇਤਾ। ਤੋ ਅੱਜ ਮੈਂ ਜੋ ਛੋਟੀ ਸੀ ਇਗਜ਼ਾਮਪਲ ਆਪਕੇ ਸਾਥ ਡਿਸਕਸ ਕਰ ਰਹਾ ਹੂੰ, ਸੋਚ ਕਿ ਕਿਸੇ ਗੁਰਦੁਆਰਾ ਮੇਂ, ਕਿਸੀ ਮੰਦਿਰ ਮੇਂ, ਕਿਸੀ ਮਸਜਿਦ ਮੇਂ, ਕਹੀਂ ਔਰ ਜਗ੍ਹਾ ਪਰ ਕੋਈ ਪਰਸਨ ਅਗਰ ਅਨਾਊਂਸ ਕਰ ਰਿਹਾ ਹੈ ਕਿ ਹਮਾਰੇ ਏਰੀਆ ਮੇਂ 2 ਪਰਸਨ ਜੋ ਹੈ ਵੋ ਕਰੋਨਾ ਪੋਜ਼ਿਟਿਵ ਆ ਚੁੱਕੇ ਹੈ, ਵਹਾਂ ਪਰ ਜੋ ਪਬਲਿਕ ਹੈ ਵਹਾਂ ਪਰ ਦਹਿਸ਼ਤ ਫੈਲ ਜਾਤੀ ਹੈ ਇਸਕੇ ਰਿਗਾਰਡਿੰਗ। ਡੈਫੀਨੇਟਲੀ ਅਗਰ ਪੋਜ਼ਿਟਿਵ ਆਏਗਾ ਤਾਂ ਡੈਫੀਨੇਟਲੀ ਵੋ ਏਰੀਆ ਵੀ ਤੋ ਸੀਲ ਹੋਗਾ, ਤੋ ਉਸਕੇ ਰਿਗਾਰਡਿੰਗ ਕਹੀਂ ਨਾ ਕਹੀਂ ਪ੍ਰੋਬਲਮਸ ਆਏਗੀ। ਤੋ ਵਹਾਂ ਪਰ ਜੋ ਹਰ ਜਿਤਨੇ ਵੀ ਵਹਾਂ ਪਰ ਘਰ ਹੈ ਵਹਾਂ ਪਰ ਉਨ ਸਭੀ ਕੇ ਘਰ ਕੋ ਪ੍ਰੋਬਲਮ ਆਏਗੀ ਆਏਗੀ। ਤੋ ਯਾ ਐਸੀ ਅਨਾਊਂਸਮੈਂਟ ਜੋ ਅਗਰ ਆਪ ਦੇ ਰਹੇ ਹੋ ਥਰੂ ਅਗਰ ਆਪ ਕਿਸੇ ਵੀ ਥਰੂ ਮੀਡੀਅਮ ਸੇ ਅਨਾਊਂਸ ਕਰ ਰਹੇ ਹੋ ਤੋ ਵੋ ਗਲਤ ਹੈ, ਕਿਉਂਕਿ ਗਵਰਨਮੈਂਟ ਨੇ ਉਸ ਪਰ ਰਿਸਟ੍ਰਿਕਸ਼ਨ ਲਗਾ ਚੁੱਕੇ ਹੈ। ਤੋ ਮੈਂ ਅੱਜ ਡਿਸਕਸ ਯੇ ਕਰਾਂਗਾ ਕਰਨੇ ਜਾ ਰਹਾ ਹੂੰ ਕਿ ਐਸੀ ਸਿਚੁਏਸ਼ਨ ਮੇਂ ਵੋ ਪਰਸਨ ਜਿਸਨੇ ਅਨਾਊਂਸਮੈਂਟ ਕੀ ਹੈ ਕਿ 2 ਪਰਸਨ ਜੋ ਹੈ ਹਮਾਰੇ ਏਰੀਆ ਮੇਂ ਕਰੋਨਾ ਵਾਇਰਸ ਕੇ ਰਿਗਾਰਡਿੰਗ ਜੋ ਹੈ ਵੋ ਪੋਜ਼ਿਟਿਵ ਆ ਚੁੱਕੇ ਹੈ, ਬਟ ਐਕਚੁਅਲੀ ਮੇਂ ਐਸਾ ਕੋਈ ਇਨਸਾਨ ਵਹਾਂ ਪੇ ਥਾ ਹੀ ਨਹੀਂ, ਵੋ ਗਲਤ ਇਨਫੋਰਮੇਸ਼ਨ ਦੇ ਰਿਹਾ ਥਾ। ਲਾਅ ਕਹਤਾ ਹੈ ਕਿ ਐਸੇ ਕੌਨ ਸੇ ਸੈਕਸ਼ਨਸ ਅਟਰੈਕਟ ਹੋਣਗੇ ਉਸ ਅਕਿਊਜ਼ ਕੇ ਅਗੇਂਸਟ, ਤਾਂ ਕਿ ਯਹ ਲੋਕ ਐਸੇ ਅਕਿਊਜ਼ ਕੋ ਠੀਕ ਹੈ ਟ੍ਰਾਇਲ ਕਰ ਸਕੇ, ਉਨਕੋ ਪਨਿਸ਼ ਕਰ ਸਕੇ। ਤੋ ਇਸਕੋ ਪਲੀਜ਼ ਆਪ ਧਿਆਨ ਮੇਂ ਰੱਖਣਾ, ਕਾਫੀ ਇੰਪੋਰਟੈਂਸ ਹੈ, ਹੋ ਸਕਦਾ ਹੈ ਕਿ ਆਉਣ ਵਾਲੇ ਟਾਈਮ ਮੇਂ ਇਹ ਮੇ ਮੇ ਵੀ ਆ ਜਾਏ। ਤੋ ਕੁਛ ਆਈਪੀਸੀ ਕੀ ਪ੍ਰੋਵੀਜ਼ਨਸ ਵੀ ਹੈ, ₹188 ਜੋ ਹਮਾਰੇ ਡਿਕਸ ਜੋ ਡਿਸਟ੍ਰਿਕਟ ਹਮਾਰੇ ਕਮਿਸ਼ਨਰਸ ਹੈ ਡੀਸੀ ਹੈ ਜੋ ਅਗਰ ਉਹਨਾਂ ਨੇ ਆਰਡਰ ਪਾਸ ਕੀਏ ਹੈ ਠੀਕ ਹੈ ਕਿ ਹਮਾਰੇ ਏਰੀਆ ਮੇਂ ਕੋਈ ਵੀ ਪਰਸਨ ਜੋ ਹੈ ਕਰਫਿਊ ਕੀ ਵੋ ਉਸਕੋ ਰੂਲਸ ਕੀ ਵਾਇਲੇਸ਼ਨ ਨਹੀਂ ਕਰੇਗਾ, ਕੋਈ ਘਰ ਸੇ ਬਾਹਰ ਨਹੀਂ ਆਏਗਾ। ਤੋ ਅਗਰ ਆਪ ਵਾਇਲੇਸ਼ਨ ਕਰ ਰਹੇ ਹੋ, ਅਗਰ ਆਰਡਰ ਪਾਸ ਹੋਇਆ ਕਿ ਕੋਈ ਪਰਸਨ ਗਲਤ ਇਨਫੋਰਮੇਸ਼ਨ ਨਹੀਂ ਦੇਗਾ, ਤੋ ਅਗਰ ਉਹ ਇਨਫੋਰਮੇਸ਼ਨ ਦੇ ਰਹੇ ਹੋ ਤੋ ਡੈਫੀਨਲੀ ਆਪ ਆਰਡਰ ਕੀ ਬ੍ਰੀਚ ਕਰ ਰਹੇ ਹੋ, ਯੂ ਆਰ ਵਾਇਲੇਟਿੰਗ ਦਾ ਆਰਡਰ ਆਫ ਦਾ ਕੰਸਰਨਡ ਆਫੀਸਰ। ਤੋ 188 ਆਈਪੀਸੀ ਉਸਕੇ ਰਿਗਾਰਡਿੰਗ ਹੈ। ਔਰ ਜੋ 505 ਹੈ ਵੋ ਵੀ ਅਗਰ ਆਪ ਡੈਫੀਨੇਟਲੀ ਜੋ ਪਬਲਿਕ ਕਾ ਜੋ ਪੀਸ ਹੈ ਆਪ ਉਸਕੋ ਡਿਸਟਰੋਏ ਕਰ ਰਹੇ ਹੋ, ਠੀਕ ਹੈ, ਤੋ ਲਾਅ ਕਹਤਾ ਹੈ 505 ਆਫ ਆਈਪੀਸੀ ਵੀ ਅਟੈਕਟ ਹੋਗਾ। ਇਨ ਦੋ ਸੈਕਸ਼ਨ ਕੇ ਰਿਗਾਰਡਿੰਗ ਦੋ ਹਮਾਰੇ ਪਾਸ ਐਸੇ ਐਕਟ ਹੈ ਜਿਨਕਾ ਨਾਮ ਸ਼ਾਇਦ ਆਪਣੇ ਕਭੀ ਸੁਣਾ ਨਾ ਹੋਗਾ, ਤੋ ਵੋ ਮੈਂ ਡਿਸਕਸ ਕਰ ਰਹਾ ਹੂੰ। ਜੋ ਹਮਾਰਾ ਡਿਜ਼ਾਸਟਰ ਮੈਨੇਜਮੈਂਟ ਐਕਟ ਹੈ ਹਮਾਰੇ ਪਾਸ, ਸੈਕਸ਼ਨ 54 ਆਫ ਦਾ ਡਿਜ਼ਾਸਟਰ ਮੈਨੇਜਮੈਂਟ ਐਕਟ, ਇਹ ਹਮਾਰਾ 2005 ਮੇਂ ਹੈ। ਐਂਡ ਦਾ ਨੈਕਸਟ ਵੀ ਹੈਵ ਅ ਐਪੀਡੈਮਿਕ ਜੋ ਡਿਸੀਜ਼ ਐਕਟ ਹੈ। ये हमारा है जो 1970 में आया था, इट्स सेक्शन 3, ठीक है जी। एपिडेमिक महामारी, सॉरी एपिडेमिक की बात कर रहा हूं मैं, जो महामारी घोषित हो चुकी है। तो डिजास्टर मैनेजमेंट एक्ट के रिगार्डिंग और एपिडेमिक डिजीज एक्ट के रिगार्डिंग डेफिनेटली अगर आप कोई गलत इंफॉर्मेशन प्रोवाइड करते हो किसी डिजीज के रिगार्डिंग, तो वो डिजास्टर मैनेजमेंट एक्ट सेक्शन 54 के रिगार्डिंग भी वहां पर जो है वो पर्सन और फैमिल्स को मिट कर रहा है। एपिडेमिक डिजीज एक्ट रिगार्डिंग सेक्शन 3 जो इसी दौरान के रिगार्डिंग बात करेगी, कोई पर्सन एपिडेमिक डिजीज के रिगार्डिंग कोई बंदा जो अनाउंसमेंट कर रहा है जो गलत थी अपने अपने फॉल्स इंफॉर्मेशन थी, तो लॉ कहता है कि आप इस एक्ट के अंदर भी आपको ट्रायल किया जा सकता है। दूसरी इंपॉर्टेंट बात जो 505 सेक्शन ऑफ आईपीसी है, इट्स अ नॉन बेलेबल फेंस। तो नॉन अवेलेबल होने के कारण ये सारे के सारे ऑफेंसेस ऑटोमेटिकली हमारे पास नॉन अवेलेबल हो गए,
क्योंकि एक भी नॉन अवेलेबल होगा डेफिनेटली उसको नॉन अवेलेबल ऑफेंस ही मानते हैं, ठीक है। तो इस यहाँ पर हमें कोई ज़रूरत नहीं है पर्सन के रिगार्डिंग वारंट इशू करवाने की, देन द पुलिस हैज़ अ राइट टू डायरेक्टली अरेस्ट दोज पर्सन्स विदाउट एनी वारंट, ठीक है। तो दिस इज ऑल अबाउट द प्रॉब्लम एंड सॉल्यूशन, प्लीज आप इसको ध्यान में रखना क्योंकि ये दो नए जो एक्ट है जो मैंने आपको आपसे डिस्कस कर रहा हूँ, तो प्लीज आप इसको और फर्दर ध्यान में रखना कि ये जो मैं बात कर रहा हूँ डिजास्टर मैनेजमेंट एक्ट की या एपिडेमिक डिसीज एक्ट की, इन सेक्शंस को आप देखना जरूर। पर्टिकुलर सेक्शन है, आप इजीली गूगल में सर्च करोगे तो सेक्शन 54 है, सेक्शन जो 3 है वो इजीली आप उसको देख लो ताकि आपके पिक्चर जो है आपके माइंड में बन जाए, और ऐसी कहीं भी सिचुएशन ऐसी कोई भी सिचुएशन आए तो आप उसको इजीली आईपीसी के अलावा और एक्ट जो है वो आप उसको डिफाइन कर सको, और आपके ये इंपॉर्टेंट सबसे इंपॉर्टेंट जुडिशियल पर्पस के लिए आपको अच्छे नंबर मिलेंगे। जब आप एक्स्ट्रा ऑर्डिनरी करते हो हर कोई पर्सन ये तो डिफाइन कर देगा आईपीसी, जी हाँ जी वो आईपीसी ट्रैक्ट हो रही है, जी दो सेक्शन ट्रैक्ट हो रहे हैं, बट प्लीज इसको ध्यान में रखना एक्स्ट्रा एक्ट जो हमारे होते हैं जो हमारे स्पेशल लॉज बने होते हैं वो भी हमने वहीं पे अट्रैक्ट होते हैं, जो उसको सेक्शंस को भी हमें वहीं पे लगाना है। तो ये जो FIR होगी इन सेक्शंस के रिगार्डिंग FIR होगी सेक्शन 188/505 एंड सेक्शन 54 डिजास्टर मैनेजमेंट एक्ट, सेक्शन 3 एपिडेमिक डिजीज एक्ट 1897। तो प्लीज ध्यान में रखना, दिस इज ऑल अबाउट आज की प्रॉब्लम एंड सॉल्यूशन इतनी है। तो थैंक यू सो मच, प्लीज सब्सक्राइब, एंड जो ऑलरेडी सब्सक्राइब कर चुके हैं वो इन जो हमारे चैनल को प्लीज आप अपने फ्रेंड के साथ शेयर जरूर करते हैं, तो किसी को बेनिफिट एटलीस्ट हो, अगर आपको बेनिफिट हो रहा है तो डेफिनेटली आप किसी को बेनिफिट भी दो, तो इसी पर्पज के लिए ये चैनल बनाया गया। तो थैंक यू सो मच, सत श्री अकाल।